ਮੈਨੂੰ ਤਾਂ ਤੁਸੀਂ ਅੱਜ ਹੀ ਪੁੱਛਿਆ ਪਹਿਲੀ ਗੱਲ ਇੱਕ ਮਿੰਟ ਸਰ ਸਾਹਿਬ ਸੁਣ ਲਓ ਨਹੀਂ ਨਹੀਂ ਸੁਣ ਲਓ ਗੱਲ ਵੀ ਸੁਣ ਲਿਆ ਕਰੋ ਦੂਜੇ ਦੀ ਵੀ ਸੁਣ ਲਿਆ ਕਰੋ ਤੁਸੀਂ ਮੈਨੂੰ ਇੱਕ ਕਹਿ ਰਹੇ ਮੈਂ ਤੁਹਾਨੂੰ ਤਿੰਨ ਆਲਟਰਨੇਟਿਵ ਦੱਸਦਾ ਹਾਂ ਪਹਿਲੀ ਮੈਂ ਤੁਹਾਨੂੰ ਕਾਰਗੋ ਦੀ ਇੱਥੇ ਪੁੱਛਿਆ ਤੁਸੀਂ ਉਹ ਸਵਾਲ ਪੁੱਛਿਆ ਮੈਂ ਤੁਹਾਨੂੰ ਆਹ ਕੀਮਤ ਦੱਸੀ ਆ ਫਰਕ ਇੱਕ ਮਿੰਟ ਮੇਰੀ ਗੱਲ ਸੁਣੋ ਭਾਅ ਜੀ ਪਲੀਜ਼ ਸੁਣੋ ਆਪਾਂ ਪ੍ਰਾਈਜ਼ ਆਹ ਜਿਹੜੀ ਚੀਜ਼ਾਂ ਦੀ ਪਾਕਿਸਤਾਨ 'ਚ ਜ਼ਿਆਦਾ ਆ ਦੁਬਈ 'ਚ ਪੈਸਾ ਆ ਸਾਊਦੀ ਅਰੇਬੀਆ 'ਚ ਪੈਸਾ ਆ ਕਿ ਯੂਰਪ 'ਚ ਤੁਸੀਂ ਇਹ ਕੰਪੇਅਰ ਕਰ ਲਓ ਮੈਂ ਜਿਹੜੀ ਤੁਹਾਨੂੰ ਪ੍ਰਾਈਜ਼ ਦੱਸੀ ਆ ਪਹਿਲੀ ਚੀਜ਼ ਜਿਹੜਾ ਇੱਥੇ ਏਅਰ ਕਾਰਗੋ ਆ ਅਗਰ ਲੂਲੂ ਕੰਪਨੀ ਜਾਣਦੇ ਹੋ ਨਾ ਲੂਲੂ ਕੰਪਨੀ ਨੂੰ UAE ਦੀ ਆ ਉਹ ਮੋਹਾਲੀ 'ਚ ਬੈਠੀ ਹੈ ਫੈਕਟਰੀ ਲਾ ਕੇ ਆਪਾਂ ਉਹਨੂੰ ਨਹੀਂ ਟੈਪ ਕਰ ਸਕਦੇ ਤਾਂ ਗਾਂਹ ਦੀ ਆਪਾਂ ਕਿੱਥੋਂ ਗੱਲ ਕਰਦੇ ਹਾਂ ਇੱਕ ਚੀਜ਼ ਉਹ ਨੰਬਰ 2 ਤੁਸੀਂ ਕਿਹਾ ਕਿ ਟ੍ਰਾਂਜ਼ਿਟ ਥਰੂ ਪਾਕਿਸਤਾਨ ਬਿਲਕੁਲ ਹੋਣਾ ਚਾਹੀਦਾ ਆਪਾਂ ਬਿਲਕੁਲ ਸਪੋਰਟ ਕਰਾਂਗੇ ਲੇਕਿਨ ਉਹ ਇੱਕ ਸਾਧਨ ਹੈ ਮੈਂ ਤੁਹਾਨੂੰ ਤਿੰਨ ਸਾਧਨ ਦੱਸਦਾ ਕਿ ਕੱਲ੍ਹ ਇੱਕ ਬੰਦ ਹੋਵੇ ਤਾਂ ਦੂਜੇ 2 ਚੱਲਣ ਤੀਜਾ ਸਾਧਨ ਆਪਣਾ ਰੇਲ ਲਿੰਕ ਜਿਹੜਾ ਆ ਅਗਰ ਪੱਟੀ ਤੁਹਾਨੂੰ ਪਤਾ 35 ਕਿਲੋਮੀਟਰ ਦਾ ਫਰਕ ਰਹਿ ਗਿਆ ਸਿਰਫ ਉਹਦੇ ਲਈ ਆਪਾਂ ਜ਼ੋਰ ਲਗਾਈਏ ਮੈਂ ਵੈਸ਼ਨਵ ਸਾਹਿਬ ਨਾਲ ਗੱਲ ਕੀਤੀ ਆ ਮੈਂ ਉਹਨਾਂ ਨੂੰ ਬੜੇ ਸਾਲਾਂ ਦਾ ਜਾਣਦਾ ਹਾਂ ਉਹ ਅਸੀਂ ਲਿੰਕ ਚਲਾਵਾਂਗੇ ਉਹਨਾਂ 300 ਕਿਲੋਮੀਟਰ ਜਿਹੜਾ ਰੇਲਵੇ ਦਾ ਲਿੰਕ ਆ ਉਹ ਕਵਰ ਹੋ ਜਾਏਗਾ ਅਤੇ ਮੈਂ ਜਿਹੜਾ ਤੁਹਾਨੂੰ ਕੋਰੀਡੋਰ ਦੱਸਿਆ ਆ ਜਿਹਦੇ 'ਚ ਕਾਫੀ ਇੰਟਰਨੈਸ਼ਨਲ ਅਸਿਸਟੈਂਸ ਆ ਰਹੀ ਹੈ ਕਿਹੜੀਆਂ ਕੰਟਰੀਜ਼ ਅਸਿਸਟ ਕਰ ਰਹੀਆਂ ਤੁਸੀਂ ਦੇਖ ਲਓ ਅਗਰ ਇਹ ਕੋਰੀਡੋਰ ਚੱਲ ਜਾਏ ਤਾਂ ਅੰਮ੍ਰਿਤਸਰ ਦੀ ਪੱਥਰਨਾਕ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਹਾਂ 2 ਮਹੀਨੇ ਖਰਾਬ ਨਹੀਂ ਹੁੰਦੀ ਗ੍ਰੀਨ ਫਰੂਟ ਆ ਕਿਉਂਕਿ ਉਹਦੇ 'ਚ ਆਪਾਂ ਕੈਮੀਕਲਸ ਨਹੀਂ ਪਾਉਂਦੇ ਲਾਸਟ 2 ਮੰਥਸ ਕੋਈ ਕੈਮੀਕਲਸ ਨਹੀਂ ਪਾਉਂਦੇ ਉਹ ਆਪਾਂ ਪਹੁੰਚਾ ਦਈਏ ਦੁਬਈ UAE ਸਾਊਦੀ ਅਰੇਬੀਆ 'ਚ ਅਤੇ ਸਾਡੇ ਫਾਰਮਰਸ ਦਾ ਕਿੰਨਾ ਗੁਣਾ ਕਮ ਸੇ ਕਮ 10 ਗੁਣਾ ਜ਼ਿਆਦਾ ਉਹਨਾਂ ਦੀ ਆਮਦਨੀ ਹੋਏਗੀ ਸਾਡੀ ਰਿਸਪੋਂਸੀਬਿਲਟੀ ਹੈ ਜਿਹੜੇ ਅਸੀਂ ਪੜ੍ਹੇ ਲਿਖੇ ਹਾਂ ਕਿ ਅਸੀਂ ਫਾਰਮਰ ਨੂੰ ਦੱਸੀਏ ਕਿ ਭਾਈ ਤੇਰੀ ਆਮਦਨ 10 ਤੋਂ 15 ਗੁਣਾ ਵੱਧ ਸਕਦੀ ਆ ਆਹ ਸਾਰੇ ਵੈਜੀਟੇਬਲਸ ਅੱਜ ਘਰ ਜਾ ਕੇ ਦੇਖਿਓ ਅਗਰ ਮੈਂ ਗਲਤ ਹੋਇਆ ਤਾਂ ਮੈਨੂੰ ਤੁਸੀਂ ਕਰੈਕਟ ਕਰੋ ਸੋ ਮੈਂ ਤੁਹਾਨੂੰ 3 ਚੀਜ਼ਾਂ ਦੱਸੀਆਂ ਕਿ ਆਪਾਂ ਏਅਰ ਕਾਰਗੋ ਆਪਾਂ ਜਿਹੜਾ ਪਾਕਿਸਤਾਨ ਦੇ ਥਰੂ ਟ੍ਰਾਂਜ਼ਿਟ ਆ ਅਤੇ ਆਪਾਂ ਰੇਲਵੇ ਲਿੰਕ ਆਹ ਤਿੰਨੋਂ ਕਰਵਾਵਾਂਗੇ ਜਦੋਂ ਕੋਵਿਡ ਹੋਇਆ ਨਾ ਆਪਣੇ ਸਾਰੇ ਭੈਣਾਂ ਅਤੇ ਭਰਾ ਜਿਹੜੇ ਪੇਰੈਂਟ ਸੀਗੇ ਮੈਨੂੰ ਫੋਨ ਕਰਦੇ ਸੀ ਸਾਡੇ ਬੱਚੇ ਨੇ ਮਰਨਾ ਤਾਂ ਵਾਪਸ ਆ ਕੇ ਮਰੇ ਤੁਹਾਨੂੰ ਯਾਦ ਹੈ ਨਾ ਕੋਵਿਡ ਦਾ ਕੀ ਹਾਲ ਹੈ 1 ਲੱਖ ਬੱਚਾ ਜਿਹਦੇ 'ਚੋਂ ਅੰਮ੍ਰਿਤਸਰ ਦੇ ਵੀ ਬੱਚੇ ਸੀਗੇ ਗੁਰਜੀਤ ਸਿੰਘ ਔਜਲੇ ਨੇ ਵੀ ਮੈਨੂੰ ਫੋਨ ਕੀਤੇ ਉਹ ਸਾਰੇ ਅਸੀਂ ਵਾਪਸ ਭਿਜਵਾਏ ਏਅਰਪੋਰਟ ਜਦੋਂ ਕੋਈ ਨਹੀਂ ਜਾਣ ਨੂੰ ਤਿਆਰ ਸੀ ਮੈਂ ਅਤੇ ਮੇਰੇ ਅਫਸਰ ਏਅਰਪੋਰਟ ਗਏ ਸੋ ਐਸੀ ਗੱਲ ਨਹੀਂ ਭਾਰਤ ਦਾ ਰਾਜਦੂਤ ਸੀ ਸਾਰਿਆਂ ਲਈ ਆਪਾਂ ਕੰਮ ਕੀਤਾ ਅੰਮ੍ਰਿਤਸਰ ਲਈ ਵੀ ਪੰਜਾਬ ਲਈ ਵੀ ਤੁਹਾਨੂੰ ਪਤਾ ਕਿ ਉਹ ਵੀ ਕੋਰੀਡੋਰ 'ਚ ਮੋਦੀ ਸਾਹਿਬ ਦੀ ਬਹੁਤ ਪੋਜ਼ਿਟਿਵ ਰੋਲ ਸੀਗਾ ਅਤੇ ਜਿਹੜਾ ਤੁਸੀਂ ਮਾਮਲਾ ਦੱਸਿਆ ਉਹਦੇ ਲਈ ਵੀ ਬਿਲਕੁਲ ਜ਼ੋਰ ਲਗਾਵਾਂਗਾ ਮੈਂ ਤੁਹਾਨੂੰ ਇੱਕ ਹੋਰ ਗੱਲ ਵੀ ਦੱਸਣਾ ਚਾਹੁੰਦਾ ਹਾਂ ਕਿ ਅਮਰੀਕਾ ਨੂੰ 2 ਕੌਂਸੂਲੇਟ ਖੋਲ੍ਹਣ ਦੀ ਪਰਮਿਸ਼ਨ ਮਿਲੀ ਜਿਹੜੀ ਇੰਡੀਆ ਨੂੰ ਵੀ ਮਿਲੀ ਹੈ ਉੱਥੇ ਪੰਜਾਬੀ ਭਾਈਚਾਰਾ ਜਿਹੜਾ ਮੇਰੇ ਪਿੱਛੇ ਪਿਆ ਸੀ ਕਿ ਸਿਆਟਲ ਕੌਂਸੂਲੇਟ ਖੋਲ੍ਹੋ ਸਿਆਟਲ ਕੌਂਸੂਲੇਟ ਅਸੀਂ ਖੋਲ੍ਹਿਆ ਹੈ ਅੰਮ੍ਰਿਤਸਰ 'ਚ ਅਮਰੀਕਾ ਦਾ ਕੌਂਸੂਲੇਟ ਖੋਲ੍ਹੇ ਮੈਂ ਡਾਕਟਰ ਜੈਸ਼ੰਕਰ ਨੂੰ ਆਲਰੇਡੀ ਰਿਕੁਐਸਟ ਕਰ ਚੁੱਕਿਆ ਮੈਂ ਅੰਬੈਸਡਰ ਗਾਰਸਿਟੀ ਨੂੰ ਵੀ ਰਿਕੁਐਸਟ ਕਰ ਚੁੱਕਿਆ ਜਿਹੜੇ ਮੇਰੇ ਪੁਰਾਣੇ ਦੋਸਤ ਨੇ ਅਤੇ ਆਪਾਂ ਅਮਰੀਕਨ ਕੌਂਸੂਲੇਟ ਅੰਮ੍ਰਿਤਸਰ 'ਚ ਖੁਲਾਉਣਾ ਹੀ ਖੁਲਾਉਣਾ ਪਲੱਸ ਏਅਰ ਕੈਨੇਡਾ ਦੀ ਅਤੇ ਯੂਨਾਈਟਿਡ ਦੀ ਦੋਵੇਂ ਕੀਨ ਨੇ ਅੰਮ੍ਰਿਤਸਰ ਡਾਇਰੈਕਟ ਫਲਾਈਟ ਸ਼ੁਰੂ ਕਰਵਾਉਣ ਲਈ ਉਹ ਵੀ ਕਰਵਾਉਣੀਆਂ ਕਿਉਂਕਿ ਸਾਡੇ ਲੋਕਾਂ ਨੂੰ ਅੰਮ੍ਰਿਤਸਰ ਦੇ ਲੋਕਾਂ ਨੂੰ ਇੱਥੋਂ ਹੀ ਫਲਾਈਟਾਂ ਮਿਲਣ ਹੋਰ ਵੀ ਜਿਹੜਾ ਵੀ ਅਗਰ ਪਾਸਪੋਰਟ ਦਫ਼ਤਰ 'ਚ ਕੋਈ ਪ੍ਰੋਬਲਮ ਹੈ ਤਾਂ ਮੈਨੂੰ ਆ ਕੇ ਜ਼ਰੂਰ ਦੱਸੋ ਕਿਉਂਕਿ ਇਸ ਵੇਲੇ ਟੈਕਨੋਲੋਜੀ ਦਾ ਦੌਰ ਹੈ ਜਿਹੜੀ ਚੀਜ਼ ਇੱਕ ਵਾਰੀ ਲੌਗਇਨ ਹੋ ਜਾਂਦੀ ਹੈ ਅਗਰ ਉਹ ਡਿਲੇ ਹੋ ਰਹੀ ਹੈ ਤਾਂ ਮੈਂ ਆਪਣੇ ਦਫ਼ਤਰ 'ਚ ਜ਼ਰੂਰ ਇੱਕ ਦਫ਼ਤਰ ਖੋਲ੍ਹਾਂਗਾ ਔਰ ਵਿਦੇਸ਼ ਮੰਤਰਾਲੇ ਨੂੰ ਸਿੱਧਾ ਡਾਇਰੈਕਟਲੀ ਫੋਰਨ ਸੈਕਟਰੀ ਨੂੰ
ते विदेश मंत्री नू बिल्कुल दसांगे यहो जिहा प्रॉब्लम जिहड़ियां सॉल्व कर सकते हैं और ना भी कर सकते हुए उन्होंने डेफिनेटली दिल्ली तक एक डायरेक्ट रूट, क्योंकि अंबैसडर की करता है, अंबैसडर का भी काम है। अगर मैं अमरीका सी, अमरीका तो भारत रूट बनाया, इत्थे भी अमृतसर, अमृतसर ते पार्लीमेंट च ते सेंटर च ते गाह इंटरनेशनल रूट भी बनावांगे। ते एक और लास्ट गल तुहानू दसना चाहना कि कल अमेरिकन चेंबर ते फिक्की इत्थे कट्ठे हो के कई अमरीकन कंपनियां आ रही ने, साडे लोकल कंपनियां नाल गलबात कर ली, साडे स्टूडेंटा नाल गलबात कर ली कि किहड़े ऑल्टरनेटिव ने उन्हां नू मिल सकदे ने, ये मैं तुहाडे नाल शेयर कर रहा। अमृतसर बदल जाएगा जो तुहाडी सोच जिहड़ी आ ओह काम करदी आ कि वाकई 500 गुणा अमृतसर बदल जाएगा? बदलेगा यार, मैं यो ही कॉन्फिडेंस ना कह रहा कि जितना अमरीका तो इन्वेस्टमेंटा इंडिया च आई तो सारे सहयोग ना तो सपोर्ट ना बिल्कुल अमृतसर बदलांगे। एक स्पेशल पैकेज लैके आवांगे, तो मैं तुहानू कहा गांधी ग्राउंड च IPL करवावांगे, जिहड़ा कन्वेंशन सेंटर है वह करवावांगे, लेकिन वह सब तो पहला जिहड़ियां मैं तुहानू कारगो दियां चीज़ां दसियां, जिहड़ियां आपां पंजाबी जुत्तियां दियां चीज़ां दसियां, जिहड़ियां वॉलमार्ट दियां चीज़ां दसियां, ये कंपनियां अमृतसर अगले एक हफ्ते च ही आ रही ने, ये मिल के जाणगियां, आपां सारे मिल के ये चीज़ अपने अमृतसरियां लई करवाईए। मैं कॉन्फिडेंट हूँ।